PC24-RETV ਦੇ ਲਾਸਟ ਸੈਗਮੈਂਟ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। 11:25 ਦਾ ਟਾਈਮ ਹੋਇਆ। ਅਸੀਂ ਗੱਲ ਕਰਨੀ ਚਾਹਾਂਗੇ ਇਕਨੋਮੀ ਦੀ। ਇਕਨੋਮੀ ਜਿਹੜੀ ਹੈ ਸਾਰੇ ਵਰਲਡ ਦੇ ਵਿੱਚ ਹੀ ਜਿਹੜੀ ਹੈ ਬਹੁਤ ਜ਼ਿਆਦਾ ਉੱਤੇ ਨੀਚੇ ਹੋਈ ਪਈ ਹੈ। ਕਈ ਬੈਂਕ ਜਿਹੜੇ ਆ ਵਰਲਡ ਦੇ ਬੈਂਕ ਜਿਹੜੇ ਆ ਉਹ ਵੀ ਸਟਰਗਲ ਕਰ ਰਹੇ ਆ। ਇਹ ਸਿਰਫ ਕੈਨੇਡਾ ਜਾਂ ਅਮਰੀਕਾ ਦੀ ਪ੍ਰੋਬਲਮ ਨਹੀਂ ਗੀ, ਸਾਰੇ ਵਰਲਡ ਦੇ ਵਿੱਚ ਇਹ ਚੱਲ ਰਹੀ ਹੈ। ਹੁਣ ਕੀ ਇਹ ਰਿਸੈਸ਼ਨ ਵੱਲ ਜਾ ਰਹੇ ਆ? ਉਹ ਕਹਿੰਦੇ ਆ ਜਿਹੜੀ ਫੈਡ ਚੇਅਰ ਹੈਗੀ ਆ ਅਮਰੀਕਨ ਦੀ ਮਿਸਟਰ ਜੇਰੋਮ ਪਾਵਲ, ਉਹਨਾਂ ਨੇ 16 ਮਾਰਚ 2022 ਨੂੰ ਇਹ ਗੱਲ ਕੀਤੀ। ਉਹਨਾਂ ਦੀ ਫੈਡਰਲ ਓਪਨ ਮਾਰਕੀਟ ਜਿਹੜੀ ਕਮੇਟੀ ਹੈਗੀ ਹੈ ਫਸਟ 25 ਬੇਸ ਪੁਆਇੰਟ ਰੇਟ ਹਾਈ ਕੀਤਾ। ਉਹ ਕਹਿੰਦੇ ਪ੍ਰੋਬੇਬਿਲਿਟੀ ਆਫ ਅ ਰਿਸੈਸ਼ਨ ਵਿਦਿਨ ਦ ਨੈਕਸਟ ਈਅਰ ਇਜ਼ ਨਾਟ particularly elevated, means ਇਹ ਪ੍ਰੈਕਟੀਕਲ ਹੋ ਸਕਦੀ ਹੈ। Fluctuations in commodity prices could take the possibility of a softish landing out of our hand. ਤੇ ਜੂਨ 15 2022 ਨੂੰ ਜਿਹੜੀ 75 ਬੇਸਿਸ ਪੁਆਇੰਟ ਇਨਕਰੀਜ਼ ਤੋਂ ਬਾਅਦ ਪਾਵਲ ਦੀ ਸਟੇਟਮੈਂਟ ਆਈ ਹੈ। ਜਿਹੜੇ ਫੈਡ ਚੇਅਰ ਨੇ ਜੀ ਸੌਰੀ ਜਿਹੜੀ ਫੈਡਰਲ ਓਪਨ ਮਾਰਕੀਟ ਕਮੇਟੀ ਜਿਹੜੀ ਰੇਟ ਡਿਟਰਮਿਨ ਕਰਦੇ, ਜਿਵੇਂ ਸਾਡੇ ਇੱਥੇ ਬੈਂਕ ਆਫ ਕੈਨੇਡਾ ਦਿੰਦਾ ਹੁੰਦਾ, ਉਹ ਕਹਿੰਦੇ ਦਾ ਰਿਲੈਂਟਲੈਸ ਸਟਰੈਂਥ ਆਫ ਇਨਫਲੇਸ਼ਨ ਐਂਡ ਦਾ ਪਾਲਿਸੀ ਰਿਸਪੌਂਸ ਇਜ਼ ਨੀਡਡ ਟੂ ਐਡਰੈਸ ਇਟ ਇਜ਼ ਰੈਂਪਿੰਗ ਅਪ ਦਾ ਰਿਸਕ ਆਫ ਹਾਰਡ ਲੈਂਡਿੰਗ ਫॉर ਦਾ ਨਾਰਥ ਅਮਰੀਕਨ ਇਕਨੋਮੀ। ਕਹਿੰਦੇ ਦਾ ਵੀਕਸ ਅਗਰੈਸਿਵ 75 ਬੇਸਿਸ ਪੁਆਇੰਟ ਫੈਡ ਰੇਟ ਹਾਈਕ marks a new and more aggressive phase of a global tightening cycle, reinforcing those rising risk. ਹੁਣ ਰਾਈਜ਼ਿੰਗ ਰਿਸਕ ਜਿਹੜੇ ਹੈਗੇ ਆ ਉਹ ਜਿਹੜੀ ਹੈ ਰਿਸੈਸ਼ਨ ਔਰ ਜਿਹੜੇ ਆ ਵੱਧ ਰਹੇ ਆ। ਇਸ ਵਕਤ ਜਿਹੜੀ ਫੋਰਕਾਸਟ ਹੈਗੀ ਹੈ ਤਕਰੀਬਨ ਕਹਿ ਲਓ ਕਿ 0.6 ਤੇ 8 ਦੇ ਵਿਚਕਾਰ ਖੜੀ ਹੋਈ ਹੈ। ਜਿਹੜੇ ਬੇਸਡ ਔਨ ਆਇਲ ਪ੍ਰਾਈਸਿਸ ਕਿੱਦਾਂ ਦੇ ਹੋਏ ਆ, US ਡਾਲਰ ਕ੍ਰੈਡਿਟ ਸਪਰੈਡ ਕਿੱਥੇ ਹੋਇਆ, ਰੀਅਲ ਫੈਡ ਫੰਡਸ ਕਿੱਥੇ ਰੇਟ ਜਿਹੜੇ ਹੈਗੇ ਉਹ ਸਟਾਕ ਪ੍ਰਾਈਸਿਸ, ਹੋਮ ਪ੍ਰਾਈਸ ਇਹਨਾਂ ਦੀ ਯੀਲਡ ਹੈਗੀ ਆ, ਉਹ 'ਤੇ ਬੇਸ ਕਰਕੇ ਇਹਨਾਂ ਨੇ ਇਹ ਡਾਟਾ ਪ੍ਰੋਵਾਈਡ ਕੀਤਾ। ਉਹ ਜਿਹੜੀ ਫੋਰਕਾਸਟ ਜਿਹੜੀ ਚੱਲ ਰਹੀ ਹੈ ਉਹ ਚੱਲ ਰਹੀ ਹੈ ਕਿ ਚਾਂਸ ਵੱਧ ਰਹੇ ਆ। US ਦੀ ਇਕੋਨਮੀ ਦੀ ਆਊਟਲੁੱਕ ਅਸੀਂ ਇਸ ਲਈ ਦੇਖਦੇ ਹਾਂ ਕਿ US ਅਤੇ ਕੈਨੇਡਾ ਇੱਕ ਦੂਜੇ ਨੂੰ ਬੜਾ ਕਲੋਜ਼ਲੀ ਮਿਰਰ ਕਰ। 2021 ਦੇ ਵਿੱਚ ਜਿਹੜੀ ਆਊਟਲੁੱਕ ਸੀਗੀ ਜੀ ਬੀਮੋ ਦੀ ਅਤੇ ਫੈਡਰਲ ਓਪਨ ਮਾਰਕੀਟ ਕਮੇਟੀ ਦੀ ਜਿਹੜੀ ਆ ਉਹ ਸੀਗੀ 2021 ਦੇ ਵਿੱਚ 5.5, ਜਿਹੜੇ Q4 ਈਅਰ ਚੇਂਜ ਸੀਗਾ ਇਕੋਨਮਿਕ ਆਊਟਲੁੱਕ ਦਾ। ਹੁਣ ਫੋਰਕਾਸਟ ਜਿਹੜੀ ਹੈਗੀ ਆ ਉਹ ਕਹਿੰਦੇ ਆ ਕਿ ਸੈਂਟਰਲ ਬੈਂਕਸ ਹੈਵ ਲਿਟਲ ਚੋਇਸ ਬਟ ਟੂ ਪੁਸ਼ ਰੇਟਸ ਰੈਪਿਡਲੀ ਹਾਇਰ to slow demand and meaningfully dampen inflation pressure। ਕਿਉਂਕਿ ਹੁਣ ਉਹੀ ਗੱਲ ਹੈ, ਜਦੋਂ ਜਹਾਜ਼ ਲੈਂਡ ਨਹੀਂ ਕਰਦਾ ਅਤੇ ਉਹਦੀਆਂ ਫਿਰ ਸਾਰੀਆਂ ਬ੍ਰੇਕਾਂ ਜਿਹੜੀਆਂ ਖੋਲ੍ਹ ਦਿੱਤੀਆਂ ਜਾਂਦੀਆਂ। ਸੇਮ ਟਰੱਕ ਵੀ ਜਿਵੇਂ ਇੰਜਨ ਬ੍ਰੇਕ ਯੂਜ਼ ਕਰਦੇ ਆ, ਇਹ ਵੀ ਹੁਣ ਇੰਜਨ ਬ੍ਰੇਕ ਲਗਾ ਰਹੇ ਆ। ਹੁਣ ਇਹਦੀ ਕੋਸ਼ਿਸ਼ ਹੈ ਕਿ ਜਿੰਨੀ ਜਲਦੀ ਰੇਟ ਚੱਕ ਦਿਓ ਤਾਂ ਕਿ ਲੋਕੀ ਮਕਾਨ ਬਾਏ ਕਰਨ ਤੋਂ ਪਿੱਛੇ ਹਟ ਜਾਣ। ਜੇ ਉਹ ਹਟ ਜਾਣਗੇ ਤਾਂ ਇਨਫਲੇਸ਼ਨ ਕਹਿੰਦੇ ਕੰਟਰੋਲ 'ਚ ਹੋਏਗੀ। ਪਰ ਦੂਸਰਾ ਜਿਹੜਾ ਆਪਸ਼ਨ ਹੈਗਾ ਉਹ ਹੈਗਾ ਟੂ ਬੀ ਮੋਰ ਟੋਲਰੈਂਟ ਆਫ ਇਨਫਲੇਸ਼ਨ, ਬਟ ਦੈਨ ਰਨ ਦਾ ਰਿਸਕ ਦੈਟ ਇਨਫਲੇਸ਼ਨ ਐਕਸਪੈਕਟੇਸ਼ਨ ਬਿਕਮ ਅਨਹਿੰਜਡ, ਵੀ ਇਹ ਬਦਲਣੇ ਨਹੀਂ ਆ ਵਾਈਲ ਪੁਟਿੰਗ ਅ ਬਿਟ ਲੈਸ ਪ੍ਰੈਸ਼ਰ ਔਨ ਦਾ ਇਕੋਨਮੀ ਬਾਏ ਨਾਟ ਪੁਸ਼ਿੰਗ ਰੇਟਸ ਐਜ਼ ਹਾਈ। ਜੇ ਹੁਣ ਕਹਿੰਦੇ ਅਸੀਂ ਇਨਫਲੇਸ਼ਨ ਨੂੰ ਆਪਣਾ ਹਿੱਸਾ ਬਣਾ ਲਈਏ, ਯਾਰ ਕੋਈ ਗੱਲ ਨਹੀਂ ਹੁਣ ਇੰਨੀ ਰਹਿਣੀ ਹੈ ਉਹਦੇ ਨਾਲ ਚੱਲੀਏ, ਅਤੇ ਉਹ ਵੀ ਕਹਿੰਦੇ ਸਾਡੇ ਲਈ ਬਹੁਤ ਖਤਰਨਾਕ ਸਾਬਤ ਹੋ ਸਕਦੀ ਹੈ। ਕੋਈ ਚੰਗਾ ਆਪਸ਼ਨ ਕਹਿੰਦੇ ਅਵੇਲੇਬਲ ਨਹੀਂ ਗਾ। ਔਨ ਬੈਲੈਂਸ ਦਾ ਕੰਬੀਨੇਸ਼ਨ persistently hot energy prices spilling into strong inflation and increasingly aggressive central bank rhetoric and action points to markedly softer outlook for the US and the Canadian economy। ਹੁਣ ਕਹਿੰਦੇ ਆ ਕਿ given that challenging backdrop, we cut our GDP growth forecast this week for US and Canada। ਤੇ ਬੀਮਾ ਬੈਂਕ ਦੀ ਗੱਲ ਹੋ ਰਹੀ ਹੈ ਜੀ। For the US 2022 GDP growth was trimmed to a tenth of 2.3% and 2023 by a much more meaningful half a point to 1%। ਠੀਕ ਹੈ ਜੀ, ਹੋ ਸਕਦੀ ਹੈ, ਪੋਸੀਬਲ ਹੈਗੀ ਆ।
ਦੂਸਰੇ ਪਾਸੇ ਕਹਿੰਦੇ ਆ ਕਿ ਵੀ ਕੰਟੀਨਿਊ ਟੂ ਐਕਸਪੈਕਟ ਕੈਨੇਡੀਅਨ GDP ਗਰੋਥ ਜਿਹੜੀ ਹੈਗੀ ਆ to clock in at 3.5% this year thanks to a strong start. But 2023 ਜਿਹੜਾ was slashed 0.8 points to 1.5%. ਠੀਕ ਹੈ ਜੀ, ਇਹ ਜਿਹੜਾ ਡਾਟਾ ਇਹ ਜਿਹੜਾ ਕਹਿੰਦਾ ਜਿਉਂ-ਜਿਉਂ ਇਵੈਂਟਸ ਅਨਫੋਲਡ ਕਰਨਗੇ ਰੈਪਿਡਲੀ ਉੱਦਾਂ ਹੀ ਇਹ ਐਂਟੀਸਪੇਟ ਕਰਾਂਗੇ ਕਿ ਰੈਪਿਡਲੀ ਇਸ 'ਤੇ ਐਕਸ਼ਨ ਕੀਤਾ ਜਾਏਗਾ, ਇਕੋਨਮੀ ਫਾਸਟ ਕਰੇਗੀ। ਇਨਫਲੇਸ਼ਨ ਜਿਹੜੀ ਹੈਗੀ ਆ ਉਹ ਜਿਹੜੀ ਹੱਥੋਂ ਬਾਹਰ ਹੋ ਰਹੀ ਹੈ, ਜਾਏਗੀ। ਔਰ ਕੰਜ਼ਿਊਮਰ ਪ੍ਰਾਈਸ ਇਨਫਲੇਸ਼ਨ ਜਿਹੜੀ ਹੈ ਕੰਟਰੋਲ 'ਚੋਂ ਬਾਹਰ ਹੈਗੀ ਆ। The inflation process looks very sticky and too deeply rooted for a perfectly clean outcome. ਹਾਲੇ ਇਹਦਾ ਕਹਿੰਦੇ ਕੋਈ ਇਰਾਦਾ ਨਹੀਂਗਾ। ਗੁੱਡਸ ਪ੍ਰਾਈਸ ਜਿਹੜੇ ਹੈ ਇਨਫਲੇਸ਼ਨ ਇਨ ਗੁੱਡ ਪ੍ਰਾਈਸਿਸ ਜਿਹੜੇ ਆ ਇਜ਼ ਲੈਵਲਿੰਗ ਆਫ ਘਟ ਰਿਹਾ। ਸਪਲਾਈ ਚੇਨ ਜਿਹੜੇ ਸਨਾਰਸ ਹੈਗੇ ਆ ਉਹ have been more a symptom of excess demand rather than a cause of inflation. So we should also see some easing as goods demand cools, but acute issues remain in China with rolling COVID restrictions. The Federal Reserve Supply Chain Pressure Index has encouragingly backed off recent highs, but still has a long way to go find normal relief. Possibly ਹੋ ਸਕਦੇ ਆ। ਸਰਵਿਸ ਪ੍ਰਾਈਸ ਦੇ ਵਿੱਚ ਕੋਈ ਰਿਲੀਫ ਨਹੀਂ। ਐਸਟ ਪ੍ਰਾਈਸ ਜਿਹੜੇ ਆ ਜਿਵੇਂ ਸਟਾਕ, ਕ੍ਰਿਪਟੋ, ਹਾਊਸਿਸ ਆਰ ਪੁਲਿੰਗ ਬੈਕ ਆਫਟਰ ਬੀਇੰਗ ਇਨਫਲੇਟਡ by historically low interest rates. But weakness in these areas won't be sufficient to stop central banks from tightening. Wages ਜਿਹੜੀਆਂ ਨੇ labor market at full employment and record job vacancies have left significant leverage in the hands of workers. So escalating living cost ਕਰਕੇ ਵਰਕਰ ਜਿਹੜੇ ਆ ਉਹਨਾਂ ਨੂੰ ਕਾਮਯਾਬੀ ਪ੍ਰਾਪਤ ਹੋ ਰਹੀ ਆ, ਬਾਰਗੇਨ ਕਰ ਰਹੇ ਰੇਟ ਹਾਈ। ਗਰੋਥ ਰੇਟ ਜਿਹੜੀ ਆ 6% ਤੋਂ ਉੱਪਰ ਚਲੇ ਗਈ ਆ US ਦੇ ਵਿੱਚ ਈਅਰ ਓਵਰ ਈਅਰ, ਔਰ ਦਾ ਹਾਈਐਸਟ ਸਿੰਸ ਦ ਮਿਡ 1980s। ਸਾਈਕੋਲੋਜੀ ਜਿਹੜੀ ਹੈਗੀ ਆ everyone is talking about it and expectation of higher prices pull demand forward which leads to higher prices. ਇਹ ਯੂਨੀਵਰਸਿਟੀ ਆਫ ਮਿਸ਼ੀਗਨ ਦਾ ਸਰਵੇ ਹੈ ਜੀ। ਇਨਫਲੇਸ਼ਨ of the next year is expected to be at 5.4%। 1981 ਤੋਂ ਬਾਅਦ ਬੜੀ ਹਾਈਐਸਟ ਹੋਏਗੀ, while 3.3% for the next 5 years is a notable departure from recent decades in the 2% to 3% range। ਇਹ ਜਿਹੜੀ ਹੈ ਫੈਡ ਦੀ ਅਟੈਂਸ਼ਨ ਦੇ ਵਿੱਚ ਹੈਗੀ ਹੈ ਜੀ। ਉਹ ਕਹਿੰਦੇ ਇਸ ਲਈ 75 ਬੇਸਿਸ ਪੁਆਇੰਟ ਚੱਕਾਂਗੇ, ਰਿਲੀਫ ਨਹੀਂ ਆਉਣਾ। ਇਹ ਜਿਹੜੀ ਹੈ ਰੇਟ ਇੱਦਾਂ ਹੀ ਰਹਿਣੇ ਆ। ਹੁਣ ਤੁਸੀਂ ਦੇਖੋ ਜਿਹੜੀ ਕੀ ਟੇਕ ਅਵੇ ਸਾਰੀ ਕਹਾਣੀ 'ਚ ਹੈਗਾ, the further inflation goes and the longer it remains high, the greater the risk to the economy. While we still believe that with some luck on oil prices, a full-blown downturn can be avoided. The economy will struggle heavily late this year and into early 2023 to grow at all. So get ready for highest rates on mortgages, fixed up to 7% 2023 ਤੱਕ। ਇਸ ਕਰਕੇ ਜ਼ਰੂਰੀ ਹੈ ਕਿ ਤੁਸੀਂ ਆਪਣੇ ਜਿਹੜੇ ਪ੍ਰੋਜੈਕਟ ਆ ਸੋਚ ਸਮਝ ਕੇ ਕਰਿਓ। ਜਾਣ ਤੋਂ ਪਹਿਲਾਂ ਅਸੀਂ ਹਮੇਸ਼ਾ ਹੀ ਉਹਨਾਂ ਸੱਜਣਾਂ ਨੂੰ ਜਿਨ੍ਹਾਂ ਦੇ ਪਰਿਵਾਰ ਦੇ ਜੀਅ ਵਿਛੜ ਗਏ ਆ, ਅਸੀਂ ਉਹਨਾਂ ਨੂੰ ਸਪੋਰਟ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੀਆਂ ਵਿਛੜੇ ਰੂਹਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ। ਤੁਸੀਂ ਉਹਨਾਂ ਦੀਆਂ ਚੰਗੀਆਂ ਗੱਲਾਂ ਦਾ ਉਦਾਂ ਹੀ ਆਨੰਦ ਲੈਂਦੇ ਰਹੋ, ਆਪਣੇ ਬੱਚਿਆਂ 'ਚ ਉਹ ਲੈਗੇਸੀ ਸਪਰੈਡ ਕਰਦੇ ਰਹੋ। ਅੱਜ ਦਾ ਪ੍ਰੋਗਰਾਮ ਇੰਨਾ ਹੀ, ਆਗਿਆ ਦਿਓ। ਅਸੀਂ ਕੱਲ੍ਹ 10:30 ਤੋਂ 11:30 ਤੁਹਾਡੇ ਕੇ ਫੇਰ ਹਾਜ਼ਰ ਹੋਵਾਂਗੇ। ਪੌਲ ਚੀਮਾ ਅਤੇ PC24 ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ। ਜੇ ਤੁਸੀਂ ਇਹ ਸਾਡੇ ਡਿਫਰੈਂਟ ਚੈਨਲ 'ਤੇ ਦੇਖ ਰਹੇ ਹੋ ਪ੍ਰੋਗਰਾਮ ਨੂੰ YouTube ਦੇ ਉੱਤੇ, ਕਿਰਪਾ ਕਰਕੇ ਬੇਨਤੀ ਹੈ ਕਿ YouTube ਉੱਤੇ PC24 ਰੀਅਲ estate TV ਦੇ ਉੱਤੇ ਜਾਓ, RE TV 'ਤੇ, ਉੱਥੇ ਪਲੀਜ਼ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਅਸੀਂ ਸਾਰੀ ਇਨਫੋਰਮੇਸ਼ਨ ਜਿਹੜੀ ਉੱਥੇ